वेलकम बैक तीनों हजरात, आइए बात करते हैं साइंस लेबोरेटरी में। बेटे जिंदगी जो है ना, जिंदगी ये तहकीक का नाम है। लेकिन हमने तो सुना कि जिंदगी जिंदा दिली का नाम है। तेरे के मुंडे जेडे सारा दिन बैठ के ताश खेड दे ना, उन्हें तो जेन चे के जिंदगी जिंदा दिली का नाम है। बेटे ये काम छोड़ दें, अब तहकीक करें तहकीक। जब तक आप तहकीक नहीं करेंगे आप आगे बढ़ नहीं पाएंगे। वाह जी, करने तो पे हैं तहकीक, हंसी और की करिए। वाह वाह, क्या तहकीक की बेटे तुमने? इसने ये तहकीक की है जनाब, ऐसे तंदूर दी अग वेख के दस देंदा है कि रोटी किथे लाइए ते किन्नी देर च फूल जाएगी। बाबे ओ गोगे दी तहकीक ते इन्नी जे अपने महल्ले दे विच किसे दे बनेरे ते बैठे कां गिण के दस देंदा कि अज इन्हां दे घर की पक्का होएगा। ਉਹ ਗੋਗੇ ਦੀ ਤਹਿਕੀਕ ਬਹੁਤ ਉੱਚੀ। ਅੱਛਾ, ਉਹ ਕਹਿੰਦੇ ਕੋਰਮੇ ਦੀ ਦੇਖਦੇ ਆਸੇ ਪਾਸੇ ਚੱਕਰ ਲਾ ਕੇ ਦੱਸ ਦੇਗਾ ਕਿ ਇਹ ਚ ਸੀਨੇ ਦੀਆਂ ਬੋਟੀਆਂ ਕਿੰਨੀਆਂ ਨੇ, ਲੈਗ ਪੀਸ ਕਿੰਨੇ ਨੇ, ਕੋਟੇ ਕਿੰਨੇ ਨੇ, ਕਲੇਜੀਆਂ ਕਿੰਨੀਆਂ ਨੇ। ਤੇ ਗਰਦਨਾ ਕਿਉਂ ਨੀ ਦੱਸਦਾ ਜੀ, ਮੁਰਗੀਆਂ ਦੇ ਸਾਰ ਕਲਮ ਹੋਏ ਹੁੰਦੇ ਨੇ। ਯੇ ਤੋ ਜੈਲਸ ਲੋਕ ਹੈ ਅੰਕਲ ਸਹਿਜਦਾਨ ਸਾਹਿਬ, ਯੇ ਪਾਕਿਸਤਾਨੀਓ ਕੀ ਚਾਂਦ ਪੇ ਜੋ ਪਹੁੰਚ ਹੋਈ ਹੈ ਉਸਮੇ ਆਧੀ ਕੋਸ਼ਿਸ਼ ਮੇਰੀ ਹੈ। ਵਾਹ, ਆਪਕੀ ਕਿਆ ਕੋਸ਼ਿਸ਼ ਜੀ? ਮੈਨੇ ਚਾਂਦ ਗਾੜੀ ਕੇ ਪਾਸ ਖੜੇ ਹੋਕਰ ਪਾਉਂ ਮਾਰਾ ਥਾ ਤੋ ਵੋ ਉੜ ਗਈ ਥੀ। ਬੇਟਾ ਜੀ, ਚਾਂਦ ਗਾੜੀ ਸੀ, ਚਿੜੀ ਸੀ। ਜਨਾਬ ਆਪ ਇਨਕੀ ਬਾਤੋਂ ਕੋ ਛੋੜੇ, आप अपनी इजाद और तहकीक के बारे में बताएं कि क्या कर रहे हैं आप। बेटा जी, मैं ये कहना चाह रहा था इन बच्चों से कि तहकीक जारी रखें। जब आप तहकीक करते रहते हैं तो आपको जिंदगी की समझ आनी शुरू हो जाती है। बहुत सी ऐसी गिराएं खुलना शुरू हो जाती हैं कि आपके मसाइल हल हो जाते हैं। अभी जिस तहकीक के बारे में मैं आपको बताने लगा हूँ वो कौवा है। कौवा? क्रो? यू मीन क्रो? जी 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 जी, जो कौवा काएं काएं करता है। ये बेटा जी आप हैरान होंगे कि ये चार तक गिनती गिन लेता है। लो, इसे कहते हैं खोदी तहकीक, निकला कौवा। जी ये क्या तहकीक है? अगर कौवा गिनती गिन लेता तो उसको क्या बैंक में अकाउंटेंट तो लगवा दे। मुझे मालूम था कि ये जो नालायक अनपढ़ लोग हैं ये इस तहकीक का तमस्खर उड़ाएंगे। वो बेटे तहकीक तहकीक होती है, ये जरूरी नहीं है कि कवे को बैंक में ही लगवाना है या कवे को किसी बकरा मंडी में जाके खड़े करना है। ट्रक तो जिन्हें बकरे लैन तो गिनने शुरू कर देने या कवे को शादी हाल में मुलाजम करना है कि भाई जी तुसी मेहमान दस के गिनने ने 500 ने के 550 ने। ये बात नहीं, तहकीक जो होती है वो तहकीक होती है। लेकिन जनाब कौवा गिनती कैसे कर सकता है? वैसे मैं माफी चाहता हूँ, मुझे इन बच्चों से तो कोई दुख नहीं हुआ मगर आपसे बहुत दुख हुआ। अब माशाल्लाह पढ़े लिखे आदमी हैं आप, ये सवाल कर रहे हैं भाई कौवा अगर काएं काएं कर सकता है तो वो गिनती क्यों नहीं कर सकता? अगर तोता बातें कर सकता है तो कौवा गिनती क्यों नहीं कर सकता? वाह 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 वाह। अगर मोर डांस कर सकता है तो कौवा गिनती क्यों नहीं कर सकता? ये आप मान लेते हैं कि मोर डांस कर रहा है, ना मोर का नाम ना महकमलक है, नाम रोजिया है, ना फिल्म स्टार माधुरी है, तो क्यों डांस कर लेता है? उसको अल्लाह की देन है, वो डांस कर लेता है। इसी तरह बेटा जी, वाह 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 वाह, आप भी डांस ही कर रहे हैं। जिन्ने कदम तुसी टुरे हो कौवा गिन लेगा।
ਬਿੱਟੇ ਚਾਰ ਤੱਕ ਗਿਣਤੀ ਕਰਤਾ ਹੈ ਕੱਬਾ, ਸਿਰਫ ਅਗਰ ਮੈਂ ਚਾਰ ਕਦਮ ਗਿਨੂੰਗਾ ਤੋ ਕੱਬਾ ਗਿਣ ਕੇ ਬਤਾ ਦੇਗਾ ਕਿ ਅੰਕਲ ਆਪ ਚਾਰ ਕਦਮ ਗਏ ਹੈ। ਆਗੇ ਪਾਂਚਵਾਂ ਕਰੂੰਗਾ ਤੋ ਕੱਬਾ ਬੇਚਾਰਾ ਆਪਣਾ ਸਰ ਖੁਜਾਣਾ ਸ਼ੁਰੂ ਹੋ ਜਾਏਗਾ। ਅੱਛਾ ਜੀ, ਇਹ ਜੋ ਥਰਸਟੀ ਕਰੋ ਮੇ ਘੜੇ ਮੇ ਕੱਬੇ ਨੇ ਵੱਟੇ ਡਾਲੇ ਥੇ, ਵੋ ਚਾਰ ਤੋ ਨਹੀਂ ਥੇ, ਉਸ ਸੇ ਜ਼ਿਆਦਾ ਥੇ। ਬੇਟਾ ਜੀ ਤੁਸੀਂ ਹੈਰਾਨ ਹੋਵੋਗੇ ਕਿ ਉਹਨੇ ਚਾਰ ਚਾਰ ਦੇ ਤਿੰਨ ਸੈੱਟ ਬਣਾ ਕੇ ਤੇ ਸੁੱਟੇ ਸਨ। ਉਹਨੂੰ ਗਿਣਤੀ ਚਾਰ ਤੱਕ ਹੀ ਆ ਗਈ। ਉਹਨੇ ਚਾਰ ਗਿਣ ਕੇ ਤੇ ਲਾਂਭੇ ਕੀਤੇ ਨੇ, ਫਿਰ ਚਾਰ ਗਿਣ ਕੇ ਸੈਂਟਰ ਚ ਕੀਤੇ ਨੇ, ਫਿਰ ਚਾਰ ਗਿਣ ਕੇ ਖੱਬੇ ਹੱਥ ਕੀਤੇ ਨੇ। ਉਹਨੂੰ ਨੀ ਪਤਾ ਇਹ ਟੋਟਲ 12 ਨੇ, ਚਾਰ ਸੁੱਟੇ ਫਿਰ ਚਾਰ ਸੁੱਟੇ ਫਿਰ ਚਾਰ ਸੁੱਟੇ। ਇਹਦਾ ਮਤਲਬ ਕਬੂਏ ਨੂੰ ਚਾਰ ਦਾ ਪਾੜਾ ਯਾਦ ਹੈ। ਜੀ ਜੀ ਜੀ, ਅਗਰ ਪਾਣੀ ਉੱਤੇ ਨਾ ਆਉਂਦਾ ਇਹਨਾਂ 12 ਵੱਟੀਆਂ ਨਾਲ ਉਹਨੇ ਫਿਰ ਸੁੱਟਣੇ ਚਾਰ ਹੀ ਸਨ, ਭਾਵੇਂ ਪਾਣੀ ਸਾਰਾ ਬਾਹਰ ਆ ਜਾਂਦਾ। ਬੇਟਾ ਇਹ ਤੇ ਫਿਰ ਅੱਲਾ ਦੇ ਕੰਮ ਨੇ। ਇੱਕੋ ਕੱਬੇ ਕੋ ਗਿਣਤੀ ਆਤੀ ਹੀ ਚਾਰ ਤੱਕ ਹੈ। ਮੇਰਾ ਖਿਆਲ ਫਿਰ ਕਾਂ ਨੇ ਕਿਤੇ ਉਹ ਗਾਣਾ ਸੁਣ ਲਿਆ, ਚਾਰ ਦਿਨਾਂ ਦਾ ਪਿਆਰ ਓਏ ਰੱਬਾ ਬੜੀ ਲੰਬੀ ਜੁਦਾਈ ਲੰਬੀ ਜੁਦਾਈ। ਜਾਂ ਫਿਰ ਕੱਬੇ ਨੇ ਸਾਰੀ ਜ਼ਿੰਦਗੀ ਲੁੱਡੋ ਹੀ ਖੇਲੀ ਹੈ, ਕਿਉਂਕਿ ਉਹ ਚਾਰ ਬੰਦੇ ਹੀ ਖੇਡਦੇ ਨੇ। ਉਹ ਭਾਈ ਕੌਆ ਪੁਰਾਣਾ ਜਾਨਵਰ ਹੈ, ਉਹਨੇ ਪੁਰਾਣੇ ਦੌਰ 'ਚ ਡੋਲੀ ਚੁੱਕਦੀ ਵੇਖੀ, ਉਹ ਵੀ ਚਾਰ ਬੰਦੇ ਹੀ ਚੁੱਕਦੇ ਸੀ। ਦੇਖੋ ਫਰੀਦ, ਇਹ ਹੋਤੀ ਹੈ ਜਹਾਲਤ, ਯਾਨੀ ਇੱਕ ਤਹਿਕੀਕ ਜੋ ਬਰਸੋਂ ਲਗਾ ਕੇ ਮੈਨੇ ਕੀ ਹੈ ਵੋ ਉਸਕਾ ਤਮਸਖਰ ਉਡਾ ਰਹੇ ਹੈ। ਉਹ ਪੁੱਤਰ ਕੀ ਬੇਵਕੂਫਾਂ ਦੀ ਗੱਲ ਕਰਨਾ, ਲੁੱਡੋ ਤੇ ਅਸੀਂ ਦੋ ਭਰਾ ਵੀ ਖੇਡ ਲੈਂਦੇ ਹਾਂ। ਉਹ ਤੋਂ ਕਹਿੰਦੇ ਨੇ ਚਾਰ ਬੰਦਿਆਂ ਨੂੰ ਡੋਲੀ ਚੁੱਕਦਿਆਂ ਵੇਖ ਲਿਆ ਕਾਂ ਨੇ। ਉਹ ਬੇਟੇ ਜਿਸ ਕਾਂ ਤੇ ਮੈਂ ਤਹਿਕੀਕ ਕੀਤੀ ਉਹ ਸ਼ਹਿਰੀ ਕਾਂ ਸੀ, ਜਿੱਥੇ ਦੁਲਹਨ ਨੂੰ ਗੱਡੀ 'ਚ ਪਾ ਕੇ ਖੜਦੇ ਨੇ। ਜੇ ਕੱਬਾ ਉਹਨਾਂ ਕੋਲੋਂ ਸਿੱਖਦਾ ਤੇ ਮੈਂ ਫਿਰ ਕਹਿੰਦਾ ਕਿ ਕੱਬਾ ਗੱਡੀ ਵੀ ਚਲਾ ਲੈਂਦਾ। ਸਾਇੰਸਦਾਨ ਸਾਹਿਬ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਸ਼ਹਿਰੀ ਕਾਂ ਪੇਂਡੂ ਕਾਂ ਕਿਹੜਾ ਧੋਤੀ ਬੰਦਾ? ਬੇਟੇ ਪੇਂਡੂ ਕਾਂ ਭਾਵੇਂ ਧੋਤੀ ਨਹੀਂ ਪਾਉਂਦਾ, ਇਹ ਮੈਨੂੰ ਪਤਾ ਹੈ ਸ਼ਹਿਰੀ ਕਾਂ ਫੈਲਟ ਜ਼ਰੂਰ ਪਾਉਂਦਾ ਹੈ। ਸਾਇੰਸਦਾਨ ਸਾਹਿਬ ਆਪ ਇਸੇ ਛੋੜੇ, ਇਹ ਵੋ ਵਾਲਾ ਕੌਆ ਹੈ, ਕੌਆ ਚਲਾ ਹੰਸ ਕੀ ਚਾਲ ਆਪਣੀ ਵੀ ਭੁੱਲ ਗਿਆ। ਇੱਕੋ ਬਾਤ ਸਿਰਫ ਇਤਨੀ ਹੋਤੀ ਹੈ ਆਪ ਜਿਸ ਵੀ ਆਪਣਾ ਤਹਿਕੀਕ ਮੇ ਦਿਲਚਸਪੀ ਲੇਤੇ ਹੈ ਵੋ ਆਪ ਉਸਮੇ ਕਾਮਯਾਬ ਹੋ ਜਾਤੇ ਹੈ। ਮੈਂ ਯੇ ਕਭੀ ਨਹੀਂ ਕਹਿਤਾ, ਕਭੀ ਨਹੀਂ ਮੈਂ ਬੱਚੋਂ ਕੋ ਆਪਣੋਂ ਕੋ ਫੋਰਸ ਕਰਤਾ, ਮੇਰੇ ਜੋ ਸਟੂਡੈਂਟ ਹੈ ਕਿ ਆਪ ਇਸੀ ਚੀਜ਼ ਪੇ ਤਹਿਕੀਕ ਕਰੇ, ਨਹੀਂ, ਜਿਸਕੀ ਜਿਲਸ ਮੇ ਦਿਲਚਸਪੀ ਹੈ ਵੋ ਉਸਮੇ ਕਰੇ ਤਹਿਕੀਕ। ਸਾਇੰਸਦਾਨ ਸਾਹਿਬ, ਇਹ ਬੰਦਾ ਉਧਰ ਨੂੰ ਕਰਕੇ ਬੈਠਾ ਰਹਿੰਦਾ, ਇਹ ਤੁਹਾਡੇ ਨਾਲ ਲੜਿਆ ਜਾਂ ਇਹਨੂੰ ਤਨਖਾਹ ਨਹੀਂ ਦੇ ਦਿੱਤੀ? ਬੇਟੇ ਯੇ ਮੇਰਾ ਅਸਿਸਟੈਂਟ ਹੈ, ਯੇ ਤਹਿਕੀਕ ਮੇ ਰਹਿਤਾ ਹੈ ਹਰ ਵਕਤ, ਔਰ ਸਾਰੇ ਕਾਮ ਮੈਂ ਖੁਦ ਨਹੀਂ ਕਰ ਸਕਤਾ। ਅਬ ਯੇ ਜੋ ਕੱਬੇ ਪੇ ਤਹਿਕੀਕ ਕੀ ਹੈ, ਚਾਰ ਤੱਕ ਤੋ ਹਮਨੇ ਕਰ ਲੀ ਕਿ ਚਾਰ ਤੱਕ ਗਿਣਤੀ ਗਿਣਤਾ ਹੈ, ਹਮਨੇ ਆਗੇ ਵੀ ਜਾਣਾ ਹੈ। ਬੇਟੇ ਕੀ ਬਣਿਆ, ਕੋਈ ਚਾਰ ਤੋਂ ਅੱਗੇ ਵਧਿਆ ਕਿ ਨਹੀਂ ਕੋਈ ਕਾਂ? ਨਹੀਂ ਹਜ਼ੂਰ, ਜਿਹਨੇ ਚਾਰ ਤੱਕ ਗਿਣੀ ਸੀ ਉਹ ਵੀ ਉੱਡ ਗਿਆ ਜੇ, ਹਾਂ, ਬਲਕਿ ਉਹ ਸਾਢੇ ਚਾਰ ਕਾਂ ਵੀ ਲੈ ਗਿਆ ਨਾਲ। ਬੇਟੇ ਤੂੰ ਕੀ ਕਰ ਰਹੀ ਹੈ ਮੇਰਾ ਪੁੱਤਰ, ਤੂੰ ਕਿਉਂ ਮੇਰੇ ਕਾਂ ਜ਼ਾਇਆ ਕਰਨ ਡਈ ਹੈ? ਬੇਟਾ ਮੈਂ ਤੈਨੂੰ ਕਿਹਾ ਸੀ ਬੜੇ ਆਰਾਮ ਨਾਲ ਕੰਪਿਊਟਰ ਚਲਾਉਣਾ, ਕਾਂ ਉੱਡਣ ਨਹੀਂ ਦੇਣਾ, ਤੂੰ ਮੇਰੇ ਕਾਂ ਉਡਾਤੇ ਨੇ, ਮੈਂ ਤੇਰਾ ਗਲੇ ਦਾ ਕਾਂ ਖਿੱਚ ਕੇ ਉੱਥੇ ਰੱਖ ਲੈਣਾ। ਆਰਾਮ ਸੇ ਕਾਮ ਕਰੋ ਬੇਟਾ, ਐਸੇ ਨਹੀਂ ਕਰਤੇ, ਕੋਈ ਜਲਦੀ ਨਹੀਂ ਹੋਤੀ। ਕੋਟ ਪੈਂਟ ਟਾਈ ਲਾ ਕੇ ਇੰਜ ਤੁਰਦੇ ਕਿੱਡੇ ਬੁਰੇ ਲੱਗਦੇ ਹੋਵੇ।
हद हो गई है। ओ बेटा अच्छा बुरा लगना नहीं होता, बात ये होती है कि कोई कर क्या रहा है। हमारी जिंदगी हमने ये देखा है कि कोई कर क्या रहा है। इसी जज्बे के तहत तो हमने कहां को देखा और पता चला कि कहां तो चार तक गिनती गिन रहा है। साइंसदान साहब जो जी तारियां लता तुम इंज करने वास्ते नीवा तो नहीं होना पैंदा होएगा। अच्छा जी रात नु पासा लैन लगियां तारियां लता प्रॉब्लम तो नहीं करदियां? वैसे डड्डू मर जाए तो इस तरह लत्तां करके पानी ते तरन डिया हुंदा। तेरे वर्गा जानवर मर जाए तो खोती रेड़ी ते पा के पिंडों बाहर खड़न डे हुंदे ने। वैसे बाबा जी तुसी कराची जाओ ना, जंज दियां तुहाडियां लत्तां बड़ी आसानी नाल तुसी ऊंट ते बैठ जाओगे। हवेली दा ताला तोड़ी है ना, वो भी तुहाडियां लत्तां वर्गा हो जांदा। ओ मेरे भाई, तुम लोगों ने सिर्फ उनकी टांगों पे तहकीक की हुई है। बेटे आप ये देखें, दाद इस बात की दें कि कब्बे पे तहकीक पहली दफा आपके भाई ने की है। नहीं, ये तो वाकई आपकी बहुत बड़ी तहकीक है। ना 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 ना, ना बेटा जी, मेरी दाद नहीं, इनाम जरूर होना चाहिए। आओ जी आओ जनाब आ जाओ, तां तो जदों पता लगता ना कि तुसी अज शो च आना है, असी करो 150 लै के आउने। ਸ਼ੁਕਰੀਆ ਪੁੱਤਰ, 150 ਫਾਲਤੂ ਵੀ ਰੱਖਿਆ ਕਰ ਕੋਲ, ਕਿਸੇ ਲਈ ਵੈਗਣ ਵਾਲਾ ਨਹੀਂ ਵੀ ਬਣਦਾ। ਹੈਲੋ ਬਾਬਾ ਜੀ, ਦੱਸ ਜੇ ਤੇ ਪੈਨਸਲ ਨਾਲ ਇੱਕ ਜ਼ੀਰੋ ਅੱਗੇ ਆ ਬਣਾ ਲੈਣਾ। ਜੈਤੂਨ ਦੇ ਤੇਲ ਦੀ ਮਾਲਿਸ਼ ਕਰਿਆ ਕਰੋ, ਸ਼ਿਫਾ ਹੋਏਗੀ। ਬਹੁਤ ਸ਼ੁਕਰੀਆ ਬੇਟਾ ਜੀ, ਬਹੁਤ ਸ਼ੁਕਰੀਆ। ਤੁਹਾਡੀਆਂ ਦੇਹਦੀਆਂ ਸਿਰਫ 2 ਰੋਟੀਆਂ ਹੀ ਆਉਂਦੀਆਂ ਹੁਣ। ਗੋਗੇ ਤੋਂ ਵੀ ਲੈ ਲਈਏ ਜਿਹਨੇ ਸਾਰੀ ਦੁਨੀਆ ਕੋਲ ਲਈ ਹੈ। ਨਾਜ਼ਰੀਨ ਯਾ ਲੇਤੇ ਇੱਕ ਛੋਟੀ ਸੀ ਬ੍ਰੇਕ। ਭੈਣੇ ਕਹਾ ਕੇ ਖੈਰ ਹੋਵੇ ਸਹੀ, ਮੇਰੀ ਕੰਧ ਨਾਲ ਇੰਨਾ ਮਜਮਾ ਖੈਰ ਏ। ਕਹਿੰਦੇ ਮੈਂ ਅਡੋਲ ਹੀ ਜਦੋਂ ਉੱਤੇ ਪਹੁੰਚਿਆ ਤਾਂ ਸਾਰਿਆਂ ਨੇ ਮੇਰਾ ਵਾਈਫਾਈ ਕਾ ਕਨੈਕਸ਼ਨ ਜੋੜਾ ਹੁਆ ਥਾ, ਔਰ ਬੀਚ ਮੇਂ ਵੋ ਵਾਲਾ ਮੁੰਡਾ ਜਿਸ ਨੇ ਮੁਝਸੇ ਪਾਸਵਰਡ ਲਿਆ ਥਾ ਵੋ ਚੌਧਰੀ ਬਣ ਕੇ ਬੈਠਾ ਹੁਆ ਥਾ।